वर्गी वे लोटा डांग समय दी वर्गी वे ओटे गोटा रख दे आमे नहीं डरते चाहे कुर्सी तो चेक लगाएंगे कुर्सी तो नहीं डरते चाहे कुर्सी तो चेक लगाएंगे कुर्सी तो ये सरकार कर दिया कि तेरी कासो भी विरुद्ध अज रोस प्रदर्शन भी किया जिस विच असीं जागो कढ़ी सरकार दे खिलाफ अगर सरकार दे फिर भी कन्ना उत्ते जू नहीं सरकदी तां असीं फिर असीं होर तिखे एक्शन करांगे और सरकार दे खिलाफ नारेबाजी करांगे उन्हां दीआं जिहड़ीआं रैलियां ने उह भंग कीतीआं जाणगीआं ਸਾਡੀ ETT 5994 ਭਰਤੀ ਜਿਸ ਦਾ ਨੋਟੀਫਿਕੇਸ਼ਨ 12 ਅਕਤੂਬਰ ਨੂੰ ਆਇਆ ਸੀ 5 ਮਾਰਚ ਨੂੰ ਸਾਡਾ ਪੇਪਰ ਹੋਇਆ ਸੀ ਉਸ ਤੋਂ ਬਾਅਦ ਸਾਡਾ ਰਿਜ਼ਲਟ ਆਇਆ ਤੇ ਰਿਜ਼ਲਟ ਤੋਂ ਬਾਅਦ ਸਰਕਾਰ ਦੀਆਂ ਕੁਝ ਕਮੀਆਂ ਕਰਕੇ ਜਿਹੜੀ ਸਾਡੀ ਭਰਤੀ ਆ ਕੋਰਟ ਦੇ ਵਿੱਚ ਫਸ ਗਈ ਜੋ ਕਿ ਅੱਜ ਵੀ ਕੋਰਟ ਦੇ ਵਿੱਚ ਲੰਮਕ ਰਹੀ ਆ ਤੇ ਸਾਡਾ ETT 5994 ਕੇਡਰ ਆ ਜਿਹੜਾ ਬਹੁਤ ਨਿਰਾਸ਼ਾ ਦੇ ਆਲਮ ਦੇ ਵਿੱਚ ਆ ਪੇਪਰ ਹੋਣ ਤੋਂ 9 ਮਹੀਨੇ ਬਾਅਦ ਵੀ ਅੱਜ ਅਸੀਂ ਰਿਜ਼ਲਟ ਆਉਣ ਤੋਂ ਬਾਅਦ ਸਕਰੂਟਨੀ ਹੋਣ ਤੋਂ ਬਾਅਦ ਵੀ ਅਸੀਂ ਜਿਹੜਾ ਆਪਣੇ ਜੁਆਇਨਿੰਗ ਲੈਟਰਾਂ ਦੀ ਜਿਹੜੀ ਵੇਟ ਕਰ ਰਹੇ ਆ ਸੋ ਸਰਕਾਰ ਨੂੰ ਸਾਡੀ ਚੇਤਾਵਨੀ ਆ ਜਿਹੜੀ ਸਾਡੀ ਕੱਲ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਤਰੀਕ ਆ 12 ਜੇ ਉਸ ਦੇ ਵਿੱਚ ਸਰਕਾਰ ਵੱਲੋਂ ਪੁਖਤਾ ਹੱਲ ਨਾ ਕੀਤੇ ਗਏ ਡਿਪਾਰਟਮੈਂਟ ਭੇਜ ਕੇ ਜਾਂ AG ਡਿਪਟੀ AG ਭੇਜ ਕੇ ਜੇ ਸਾਨੂੰ ਲੱਗਿਆ ਕਿ ਸਰਕਾਰ ਸਾਡੀ ਭਰਤੀ ਨੂੰ ਪੂਰੀ ਕਰਨ ਦੇ ਵਿੱਚ ਕੁਤਾਹੀ ਕਰ ਰਹੀ ਆ ਤਾਂ ਇਸ ਤੋਂ ਬਾਅਦ ਸਰਕਾਰ ਦੇ ਵਿਰੁੱਧ ਤਿੱਖੇ ਗੁਪਤ ਐਕਸ਼ਨ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੇ ਮੰਤਰੀਆਂ ਦਾ MLAਆਂ ਦਾ ਵਿਰੋਧ ਇਹਨਾਂ ਦੇ ਜਿੰਨੇ ਵੀ ਪ੍ਰੋਗਰਾਮ ਹੋਣਗੇ ਰੈਲੀਆਂ ਹੋਣਗੀਆਂ ਉਹ ਅਸੀਂ ਭੰਗ ਕਰਾਂਗੇ ਕਿਉਂਕਿ ETT ਦਾ ਨਾਂ ਹੀ ਆ ਜਿਹੜਾ ਸੰਘਰਸ਼ ਆ ਲੜਾਈ ਆ ਪਹਿਲਾਂ ਵਾਲੀਆਂ ਭਰਤੀਆਂ ਵੀ ਜਿਹੜੀਆਂ ETT ਦੇ ਯੋਧਿਆਂ ਨੇ ਲੜ ਕੇ ਸਿਰੇ ਚੜਾਈਆਂ ਨੇ ਜਿਸੋ ਸਾਡੇ ਨਾਲ ਵੀ ਜਿਹੜੇ ਸਾਰੇ ਸਾਡੇ ਯੋਧੇ ਨੇ ਲੜ ਕੇ ਅਸੀਂ ਜਿਹੜੀ ਇਹ ਭਰਤੀ ਸਿਰੇ ਚੜਾਵਾਂਗੇ ਸੋ ਸਰਕਾਰ ਨੂੰ ਅਪੀਲ ਆ ਸਾਡੀ ਕੱਲ੍ਹ ਵਾਲੀ ਹੀਅਰਿੰਗ ਦੇ ਵਿੱਚ ਜਿਹੜਾ ਪੁਖਤਾ ਜਿਹੜੇ ਪੇਸ਼ ਕਰਕੇ ਡਾਕੂਮੈਂਟ ਤਾਂ ਸਾਡੀ ਭਰਤੀ ਕੋਰਟ 'ਚੋਂ ਬਾਹਰ ਕਢਾ ਕੇ ਸਾਨੂੰ ਜਲਦ ਤੋਂ ਜਲਦ ਜੁਆਇਨਿੰਗ ਲੈਟਰ ਦਿੱਤੇ ਜਾਣ ਡਿਗਰੀ ਮਰਗੀ ਵੇ ਲੋਕਾ ਹਾਏ ਹਾਏ ਡਿਗਰੀ ਮਰਗੀ ਵੇ।